50 रुपए दी बरा 50 रुपए लाला लाला ਹੁਣ ਕੰਮ ਹੈ ਕਿ ਕੋਈ ਰੁੱਤੇ ਹੋ ਤੂੰ ਖੁਦ ਪੈਸੇ 6 ਪਲੇਟਾਂ ਦੇ 6 ਪਲੇਟਾਂ ਅਜੂ ਨਾਲ ਨਾਲ ਪੈਸੇ ਲੈਂਦਾ ਜਾ ਪੈਸੇ ਲਈਏ ਫਿਰ ਕਿਉਂਕਿ ਹੁਣ ਕੰਮ ਕੋਈ ਨਹੀਂ ਸਿਰਫ ਚਾਵਲ ਦਾ ਕੰਮ ਹੈ ਇੱਥੇ ਨਾਲ ਨਾਲ ਤੂੰ ਹੀ ਪੈਸੇ ਲੈਂਦਾ ਜਾ ਕਰ ਸਾਰੇ ਕੰਮ ਨੂੰ ਛੱਡੇਗੀ ਆ ਭਾਈ ਇਧਰ ਆ ਭਾਈ ਇਧਰ ਥੋੜਾ ਲਾ ਬਾਈ ਥੋੜਾ ਲਾ ਆ ਭਾਈ ਫਿਰ ਦੇ ਕਿੰਨੀ ਲਾਉਣਾ ਮਿਲਣਾ ਆ ਵੀ ਆ ਪਲੇਟ ਵਾਲਾ ਪਲੇਟ ਚੱਕੀ ਆ ਵੇ ਮਿੰਟ ਮਾਰ ਪਲੇਟ ਚੱਕੀ ਆ ਸੋਣਾ ਚੱਲ ਵੇ ਕੰਨੋ ਕਰਨ ਚੱਲ ਵੇ ਬੇਟਾ ਯਾਰ ਦੋ ਸਹੀ ਨਹੀਂ ਕਰ ਫਿਰ ਮਰ ਨਾ ਖੋਲ ਥੋੜੀ ਦੋ ਪਲੇਟਾਂ ਨਾ ਸੋਨੀ ਕਰਦੇ ਬਸ ਮਿੰਟ ਚੱਲ ਲੈ ਦੋ ਪਲੇਟ ਦੋ ਪਲੇਟ ਆ ਭਾਈ ਦੋ 50 ਰੁਪਏ ਭਾਈ ਦੋ ਨਾਲ ਨਾਲ ਪੈਸੇ ਲੈਂਦਾ ਜਾ ਦੋ ਪਲੇਟ ਵਾਲਾ ਤੂੰ ਛੱਡ ਦੇ ਉਹ ਕਿਤੇ ਵੀ ਛੱਡ ਦੇ ਕਿਤੇ ਪੈਸੇ ਲੈ ਤੇ ਦੇ ਕੇ ਜਾਵਾਂਗੇ ਕਿੰਨੇ ਪਹਿਲੀ ਦਫਾ ਖਾਣ ਭਾਈ ਨਹੀਂ ਪਤਾ ਲਾਸ਼ ਨਹੀਂ ਪਤਾ ਲੱਗਦਾ ਪਿਆ ਕਿਦਾਂ ਕਦੀ ਬੇਈਮਾਨੀ ਕਰਕੇ ਗਏ ਆ ਓ ਯਾਰ ਚਾਚਾ ਨਹੀਂ ਨਾਲ ਨੋ ਆਜਾ ਕਿ ਪੈਸੇ ਦੇ ਸਾਥ ਪੈਸੇ ਤੂੰ ਹੈਗੀ ਦੋ ਦੋ ਲੈਣੀਆਂ ਨਾਲ ਤਾਂ ਮੇਰੇ ਹੱਥੇ ਅੱਛਾ ਆ ਦੋ ਪਲੇਟ ਦੇ ਪੈਸੇ ਲੈ ਭਾਈ 100 ਰੁਪਏ ਪੈਸੇ ਲੈ ਦੋ ਲੈ ਮੈਨਾਂ ਪਲੇਟ ਹੈ ਬਤਾ ਦੇ ਪੈਸੇ ਲੈ ਪੈਸੇ ਥੋੜੀ ਬਾਤ ਕੁੱਪਾ ਗਿਆ हेलो खराब हो गई लोग लोड़ी